कोना लभ लिया कोना एक जब मैं लिए थे ना लेके आते था बदला ले ली सर ए ਚੱਕੇ ਨਾ ਕਰ नशे ਦਾ ਭਰਿਆ ਟਰੱਕ ਕੇ ਇਧਰ ਆਉਂਦਾ ਉਹ ਵਿਚਾਰੀ ਚੱਕਣ ਦੀ ਕੋਸ਼ਿਸ਼ ਕਰਦੀ ਆ ਤੂੰ ਭਜਾ ਭਰਾ ਦੀ ਉਹਨੂੰ ਪਰੇ खेले भी ਪਰ ਕਦੇ ਕੋਈ ਕਾਰਵਾਈ ਨਹੀਂ ਹੁੰਦੀ क्या मार रही थी सोच अगर इन पानी च पाता है पानी ओए ओह लगी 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 ਤੇ ਉਹਨਾਂ ਨੇ ਖਬਰ ਤੁਹਾਡੇ ਤੱਕ कल देखी ਵੇਟ ਲੱਗ ਪਾਇਆ ਕਿ एक में से खोल है ਪਹਿਲਾਂ ਹੀ ਪਤਾ ਲੱਗ ਚੁੱਕਿਆ ਸੀ ਕਿ ਦਾਖਲ ਲੱਗੂਗਾ ਇਹਦਾ ਮਤਲਬ ਤਾਂ ਜਿਹੜੀ ਬੋਲੀ ਦਾ ਕੋਈ ਖਬਰ ਹੀ ਨਹੀਂ ਬਸ ਐਵੇਂ ਚੱਕ ਕੇ ਘੁੰਮਦੀ ਰਹੇਗੀ ਸਾਰਾ ਦਿਨ ਹੁਣ क्या खा रही है पीछे बैठ के ਇਹਦਾ ਫੋਨ ये हो रही है ਹਾਂਜੀ ਕੌਣ कि कभी चली थी ਬੋਲ ਕਿਤੇ ਗਈ ਬੋਲ लभ लिया ਉਹ ਮੈਂ ਭਲਾ ਤੈਨੂੰ ਕਿਉਂ ਫੋਨ ਕਰੂੰਗਾ ਭੈਣ बोल तेरे नाल हाइड एंड सीख खेली है ਕੀ ਕੌਣ बाहर कटनी है कट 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 ਤੇਰੇ ਚਾਬੀ ਦਾ ਫੋਨ ਹੈ ਪੁਲਿਸ ਨੇ ਜ਼ਬਤ ਕਰ ਲਿਆ कट ਰਹਿਣ ਦੇ ਇਸ ਨੰਬਰ ਤੇ ਫੋਨ ਆ ਕਰੀ ਕੋਈ ਚੱਕ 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 ਲੈ ਗਿਆ ਫੋਟੋ ਆਸ਼ਕ ਦਾ ਸਾਲਾ ਪਤਾ ਨਹੀਂ ਕੀ ਚਲੋ ਮੈਂ ਚੱਲਿਆ ਨਾਲੇ ਹਾਂ ਕਿੱਧਰ कट ਬੜੀ ਟੌਰ ਕੱਢੀ ਹੈ अपने कोल कटना है अपने कोल में ਸੈਟਿੰਗ ਕਰਨੀ ਦੁਨੀਆ ਉਹ ਦੇਖੀ ਭਰਾਵਾ ਪਿੰਡ ਵਾਲਿਆਂ 'ਚ ਬੜੀ ਸੋਹਣੀ ਇੱਜ਼ਤ ਬਣੀ ਹੈ ਇਹਨੂੰ ਕਿਤੇ ਟੰਬੇ ਨਾ ਪਵਾ ਦੀ अपनी पूंछ की खाने लगी ਓਏ ਰੋਜ਼ੀ ਬੋਲ ਰੱਖੇ ਉਹ ਕਹਿ ਰਹੀ ਉਹਨੇ ਪੂੰਛ ਮਾਰੀ ਹੈ ਨਾ ਉਹ ਪੂੰਛ ਕਹਿ ਰਹੀ ਕਿ ਪਰੇ ਮਾਰ ਆਪਣੀ ਪੂੰਛ ਪੰਜ ਵਾਲੇ ਭਰਜੇ ਨਾਲ बोले इस टाइम छुट्टन से जा रही थी और एक पूंछ ਉਹਦੀ ਪੂੰਛ ਦੇਖ ਆ ਪੁਰਜਾ ਕਿੰਦਾ ਵਾ ਤੂੰ ਮੇਰੇ ਥੱਪੜ ਮਾਰਿਆ ਬੋਲ ਹੀ ਚੱਕ ਕੇ ਮਾਰੀ ਉਹਨੇ ਬੋਲ ਨਹੀਂ ਉਹਨੇ ਬੋਲ ਹੀ ਚੱਕ ਕੇ ਮਾਰੀ ਉਹਦੇ ਰਿਸ਼ਤਾ ਸਿਰਫ ਪਿੱਛੋਂ ਦੀ ਗੌਰ सोचा ਸੈਟਿੰਗ था ਨਹੀਂ रोजी ਹੈ ने बोल चक के हमें ਤੇਰੇ सीधा मार ਵਰਗੇ ਲੱਡੂ ਆਸ਼ਕਾ ਕਰਕੇ ਆ ਪਿਆਰ ਵਰਗਾ ਪਵਿੱਤਰ ਰਿਸ਼ਤਾ ਬਦਨਾਮ ਹੈ ਤੈਨੂੰ हां बहुत ਤੇਰੀ ਕੀ ਲੱਗਦੀ ਹੈ ਉਹ ਕੁਛ ਵੀ ਲੱਗਦੀ ਹੋਵੇ ਨਾਲੇ ਤੈਨੂੰ ਕੀ ਫਰਕ ਪੈਂਦਾ ਤੇਰੇ ਲਈ ਤਾਂ ਕੁੜੀ ਇੱਕ ਸਿਰਫ ਖਿਡੌਣਾ ਹੈ किसकी बन रही है ਕੋਈ ਔਰਤ ਦੀ ਇੱਜ਼ਤ ਕਰਨੀ ਸਿੱਖ ਲੈ ਇਹ ਨਾ ਹੋਵੇ ਪਰ ਆਹ ਪੁੱਠੀ ਬਣ ਰਹੀ ਹੈ। ਸਮਝ ਆਵੇ ਉਦੋਂ ਤੱਕ ਇਹ ਰਿਸ਼ਤੇ ਤੇਰੀ ਮੁੱਠੀ 'ਚੋਂ ਰੇਤ ਵਾਂਗੂ ਗਿਰ ਜਾਣ हां ਬਸ ਕਰ ਯਾਰ ਹੋਰ ਕਿੰਨਾ ਜ਼ਲੀਲ ਕਰੀਏ ਅੱਜ ਤੇਰੇ ਥੱਪੜ ਨੇ ਕਰੀ ਅੱਖਾਂ ਖੋਲ ਦਿੱਤੀਆਂ ਅੱਜ ਤੋਂ ਬਾਅਦ ਤੂੰ ਮੇਰਾ ਯਾਰ ਨਹੀਂ